ਸਲਵਾਤ ਪੜ੍ਹਨ ਦਾ ਬਹੁਤ ਜ਼ਿਆਦਾ ਸਵਾਬ ਹੈ, ਬੁਲੰਦ ਆਵਾਜ਼ ਨਾਲ ਸਲਵਾਤ ਪੜ੍ਹੋ। أعوذ بالله من الشيطان اللعين الرجيم بسم الله الرحمن الرحيم الحمد لله رب العالمين الصلاة والسلام على سيد الأنبياء والمرسلين اچھی صلوات پڑھو وَلَأَخِيَهِ وَوَزِيرِهِ وَابْنَا أَمِّهِ وَوَارِثِ عِلْمِهِ عِلْمَ الْأَوَّلِينَ وَالْآخِرِينَ پڑھو صلوات الذي كلا في شانه ضربة علي ضربة علي ضربة علي ਜਿਹੜਾ ਮਜਮਾ ਮਲੰਗ ਸਾਈ ਨੂੰ ਪਿਆ ਦੇਦਾ ਹੈ ਉਹਨਾਂ ਨੂੰ ਨਾ ਵੇਖੋ, ਮੈਦਰ ਵੇਖੋ। ਜ਼ਰਬਤ ਅਲੀਨ ਜ਼ਰਬਤ ਅਲੀਨ يا مل خندق افضل من عبادت سقلائن اچھی صلوات پڑھو محمد آل محمد نام تے وعلى سيدة الجليلة المخدومة المغمومة المظلومة المحرومة أنا كميراث أبيها التي قالت عند قبر أبيا صبت عليا مصائب لو أنها صبت على الأيام سرنا عليا عليا وعلى الحسن المعصوم المسموم بسم الجفا وعلى الحسين وعلى الحسين المظلوم المقتول المذبوح من الكفا في يوم عاشوراء میں اس غریب دا نا چاہے جیڑا اج دی رات دا تھوڑا مہمان ہے میں اس غریب دا نا چاہے جدیاں بینی اج دی رات سر تے قرآن رکھ کے آدیاں شالا ندھم میں
ਅਜਰਕੁਮ ਲੱਲਾ। ਮੈਨੂੰ ਅਹਿਸਾਸ ਹੈ ਥੱਕੇ ਹੋਏ ਹੋ, ਲੇਕਿਨ ਅੱਜ ਡਾਵੀਂ ਦੀ ਰਾਤ ਹੈ। ਉਹ ਮੇਰੇ ਸ਼ੀਆ ਸੁਣੀ ਵਿਰਾਓ, ਇੱਕ ਜੁਮਲਾ ਤਾਂ ਸਿੰਧ ਦੇ ਇਲਾਕੇ ਦੇ ਵਿੱਚ ਅੱਜ ਦੀ ਰਾਤ ਨੂੰ ਹਸ਼ਰ ਦੀ ਰਾਤ ਆ ਦਿਨ, ਹਸ਼ਰ ਆ ਦਿਨ ਕਿਆਮਤ, ਅੱਜ ਕਿਆਮਤ ਦੀ ਰਾਤ ਹੈ। ਮੈਂ ਉਸ ਗਰੀਬ ਦਾ ਨਾਂ ਚਾਹਿਆ ਜਿਹੜਾ ਦਾਵੀਂ ਦੇ ਨੀ ਲਾਸ਼ਾਂ ਚਾਹ ਚਾਹ ਕੇ ਥੱਕ ਗਈ ਹੈ। ਅਜਰਕੁਮ ਲੱਲਾ, ਅਜਰਕੁਮ ਲੱਲਾ, ਥੱਕ ਕੇ ਨਾ ਸੁਣਾ ਕਰੋ। ਮੈਂ ਉਸ ਗਰੀਬ ਦਾ ਨਾਂ ਚਾਹਿਆ ਜਿਸ ਦੇ ਬਾਰੇ ਇਮਾਮ ਜ਼ਮਾਨਾ ਜ਼ਿਆਰਤ ਨਾਈਆ ਚਿਰਸ਼ਾਦ ਫਰਮੈਨ, ਸਲਾਮ ਹੋਵੇ ਮੇਰਾ ਉਸ ਦਾਦੇ 'ਤੇ ਜਿਹੜਾ ਘੋੜੇ ਤੋਂ ਔਖਲਤ। ਅੱਲਾ ਜਾਣਦਾ ਜੀ ਮੈਂ ਤਾਂ ਪਰਦਾ ਚਾ ਦਿੱਤਾ, ਮੈਂ ਲਫ਼ਜ਼ ਆਸਾਨ ਕੀਤੇ ਨੇ। ਜ਼ਿਆਰਤ ਨਾਈਆ ਦੇ ਜਿਹੜੇ ਅਲਫਾਜ਼ ਹਨ ਉਹ ਮੈਨੂੰ ਮਜਬੂਰ ਨਾ ਕਰੋ ਜੋ ਮੈਂ ਆਖਾਂ, ਇੱਕ ਇਸ਼ਾਰਾ ਕਰਦਾ। ਜ਼ਿਆਰਤ ਨਾਈਆ ਦੇ ਵਿੱਚ ਮੌਲਾ ਫਰਮੈਂਦੇ ਨੇ, ਸਲਾਮ ਹੋਵੇ ਮੇਰਾ ਉਸ ਦਾਦੇ 'ਤੇ ਜਿਹੜਾ 53 ਮਿੰਟ ਨਜ਼ੀਨ 'ਤੇ ਹੈ ਨਾ ਜ਼ਮੀਨ 'ਤੇ। وعلى الحسين المظلوم المقتول المذبوع من الكفا في يوم عاشوراء شهيد بكربلاء الذي كان جسمه عريانا ودفنه بغير الغسل والكفن ਜਿਹਦੀ ਭੈਣ ਉਹਦੀ ਮਈਆ ਤਿਆ ਕੇ ਆਦੀ ਆਈ, ਭੈਣ ਮਜਬੂਰ ਹੱਥ ਬੱਧੇ ਹੋਏ ਕਫਨ ਨਹੀਂ ਦੇ ਸਕਦੀ। ਅਜਰਕੁਮ ਲੱਲਾ। ਮੈਂ ਜਲਦੀ ਨਹੀਂ ਕਰਨੀ। ਅੰਮਾ ਬਾਦੋ قال رسول الله صلى الله عليه وسلم حسين مني وانا من الحسين اچھی جئی صلوات پڑھو حسين مني وانا من الحسين ਹੁਸੈਨ ਮੇਰੇ ਵਿੱਚੋਂ ਹੈ। ਬਗੈਰ ਦੇ ਤਬਲੀਗ ਦੋ ਤ੍ਰੈ ਜੁਮਲੇ ਮੈਂ ਆਖਣੇ ਅਤੇ ਉਹਦੇ ਬਾਅਦ ਮੈਂ ਉਸ ਗਰੀਬ ਦੀ ਸ਼ਹਾਦਤ ਪੜ੍ਹਨੀ ਹੈ ਜਿਹੜਾ ਘੋੜੇ ਤੋਂ ਲੱਥਾ ਹੈ ਅਤੇ ਉਹਦੇ ਬਿਰਾਕ ਹੈ, ਮੇਰੀ ਕਮਰ ਦਾ ਜ਼ੋਰ ਤਰੁੱਟ ਗਿਆ। ਔਰ ਅਜ਼ੀਜ਼ੋ, ਮੌਲਾ ਅੱਬਾਸ ਦੀ ਸ਼ਹਾਦਤ ਸੁਣਦੇ ਹੋਏ ਦਿਮਾਗ ਇੱਧਰ ਉੱਧਰ ਨਾ ਰੱਖੇ ਕਰੋ, ਨਮਾਜ਼ ਵਿੱਚ ਖਲਲ ਆਉਂਦਾ ਹੈ। ਇਹ ਬੜੀ ਕਬੂਲੀਅਤ ਵਾਲੀ ਨਮਾਜ਼ ਹੈ। ਹੁਸੈਨ ਮਿੰਨੀ, ਹੁਸੈਨ ਮੇਰੇ ਵਿੱਚੋਂ ਹੈ। ਵਾਨਾ ਮਿਨਲ ਹੁਸੈਨ, ਮੇਰੇ ਨਾਲ ਬੋਲਣਾ ਹੈ। ਮਾਸ਼ਾਅੱਲਾ, ਬੜਾ ਬੜਾ ਮਜਮਾ ਹੈ ਅਤੇ ਮੈਂ ਹੁਸੈਨ ਦੇ ਵਿੱਚੋਂ ਹਾਂ। ਔਰ ਇਹ ਹਦੀਸ ਸਾਡੀ ਸ਼ੀਆ ਕੌਮ ਦਾ ਬੱਚਾ, ਜੁਮਲਾ ਕਹਿਣ ਲੱਗਾ, ਸਾਡੀ ਸ਼ੀਆ ਕੌਮ ਦਾ ਬੱਚਾ ਮਾਂ ਦੇ ਸ਼ਿਕਮ ਵਿੱਚ ਨਹੀਂ ਬਲਕਿ ਉਸ ਤੋਂ ਵੀ ਪਹਿਲੇ ਪਿਓ ਦੇ ਕਮਰ ਦੇ ਵਿੱਚ ਆਉਂਦਾ ਹੈ ਅਤੇ ਉਸ ਵੇਲੇ ਸੁਣਨ ਲੱਗਦਾ ਜੋ ਰਸੂਲ ਪਿਆਦ ਹੈ, ਹੁਸੈਨ ਮੇਰੇ ਵਿੱਚੋਂ ਅਤੇ ਮੈਂ ਹੁਸੈਨ ਵਿੱਚੋਂ। ਬਿਲਕੁਲ ਜਲਦੀ ਜਲਦੀ, ਯਾਨੀ ਮਕਸਦ ਹੈ ਰਸੂਲ ਦਾ, ਜਿਹੜਾ ਮੇਰਾ ਮਕਾਮ ਹੈ ਉਹ ਹੁਸੈਨ ਦਾ ਮਕਾਮ। ਕੋਈ ਜ਼ਿਆਦਾ ਫਲਸਫੇ ਵਾਲੀ ਗੱਲ ਕਰਨੀ ਮੈਨੂੰ ਨਹੀਂ ਆਉਂਦੀ। ਹੁਸੈਨ ਮੇਰੇ ਵਿੱਚੋਂ, ਮੈਂ ਹੁਸੈਨ ਵਿੱਚੋਂ, ਜਿਹੜਾ ਮਕਾਮ ਮੇਰਾ ਉਹ ਹੁਸੈਨ ਦਾ, ਮੈਂ ਪਾਕ ਹੁਸੈਨ ਪਾਕ। ਤਵੱਜੋ ਹੈ,
میں مبلغ دین حسین محافظ دین. بول دے نہیں میرے نا. میں معراج کیتی ہے آسمان تے جا کے, حسین میری حسین معراج کیتی ہے میرے موڑنا تے بہ کے. ہاں میں براق دا سوار, لفظ بدلنا چاہ, میری سواری براق. یار بولو. ہاں حسین دی سواری نبوت. ہاں میں راضی, اللہ راضی. میں تھوڑے نال چار پانچ منٹ گل کرنی ہے, زیادہ نہیں. میں راضی, اللہ راضی. میں ناراض. بولو. ایویں ہی ہے نا, اے شیعہ سنی دا عقیدہ ہے کہ رسول ناراض, اللہ ناراض. حسین راضی, رسول راضی. توجہ. رسول راضی. میں نہیں بولنے اگلے لفظ, سارا مجمع بول سی تے اگے ٹراں گا. حسین راضی, میں راضی. نبی پیاد ہے, میں راضی, اللہ راضی. سننا, میں عبادت کردا, حسین بھی عبادت کردا ہے. میں سجدے چ سر رکھدا, آپے چینا. اللہ اکبر. اس تو آسان گل میرے کول ہے ہی نہیں. حسین سر رکھسی, آپے نچے سی. میں سر رکھدا اللہ دی رضا واسطے, لیکن ایو حسین اگر میری پشت بائے جاوے پھر میں سر نہیں چیندا عید دی رضا واسطے. ہاتھ بلند کر کے, ہاتھ بلند کر کے ہلا لیو یار, یا علی. جیو میرے لال. حسین میرے پشتے ہوئے انو راضی رکھدا, سر نہیں چاہندا. ایویں ہی ہے نا. حسین رو پوے, میں رو پونا. جدا میں رونا خدا غمگین ہو ویندا ہے, فرشتے آسمان تے رو پوندے. اللہ دا نبی ہی گلی چپیا گزرد ہے مدینے دی گلی چوں. سونا نبی, زلفاں والا نبی. ہاں اے گزرن لگا ہے تے ایک بچہ روندا پیا. اللہ دا نبی رک گیا, اگے ٹرے تے مدرسہ. ایک مولوی صاحب ہے, ایویں ہی آکھاں نا, محلے میں او بچے نو مار دے. اللہ دے نبی آ دے اینو نہ ماریا کر, اے روندے اینو مینوں تکلیف ہوندی ہے. اے معلم آ دے, یا رسول اللہ تھوڑا تو کچھ نہیں لگتا. آ دے نیک تے میرا امتی ہے. توجہ. گرمی ہے, احساس ہے مینوں گرم ہو گیا کمرہ بہت زیادہ اے حال, لیکن کربلا تو گھٹ گرمی ہے, کربلا اس تو زیادہ ہی. عزیزو بچہ روندا ہے, رسول گودی چا کے چپ کرائندا ہے. آدھے نہ رونا کر. اے آدھے مینوں استاد مریندا ہے. آدھے کیوں, آدھے کیوں مریندا ہے؟ آدھے یا رسول اللہ مینوں سبق یاد نہیں آندا. معلم نو آدھے نہ مارا کر, آئندہ اے روے نہ, سبق یاد کرے سی. اے ایڈا وڈا معلم بن سی, یہ تینو ہی پڑھے سی. میں نبی دعا پیا کردا, اس دے کان نال منہ لے گئے تے کچھ پڑھیا,
ਬੱਚਾ ਉਸਤਾਦ ਨੂੰ ਦੇਖ ਕੇ ਆਦੇ ਕੁਰਾਨ ਸੁਣਾਵਾਂ ਇਹ ਮੁਅੱਲਿਮ ਆਦਾ ਯਾ ਰਸੂਲ ਅੱਲਾ ਇਹਦੇ ਰੋਵਣ ਤੇ ਤੁਹਾਨੂੰ ਤਕਲੀਫ ਕਿਉਂ ਆਉਂਦੀ ਹੈ ਆਦੇ ਨੇ ਇਸ ਵਾਸਤੇ ਕਿ ਇਹਦੇ ਰੋਵਣ ਦੀ ਆਵਾਜ਼ ਮੇਰੇ ਹੁਸੈਨ ਨਾਲ ਮਿਲਦੀ ਹੈ ਹਾਂ ਮੈਨੂੰ ਦੁੱਖ ਲੱਗਦਾ ਇਸੇ ਹੁਸੈਨ ਦਾ ਹਿੱਕ ਭਰਾ ਹੈ ਜਿਹਦਾ ਨਾਂ ਹੈ ਅੱਬਾਸ ਸਾਰੇ ਆਖੋ ਇੱਕ ਹੋਰ ਮੈਂ ਲਫ਼ਜ਼ ਆਦਾ ਮੇਰੇ ਨਾਲ ਦੁਰੈਸੋ ਅੱਬਾਸ ਆਖੋ ਨਾ ਅੱਬਾਸ ਹੁਣ ਆਖੋ ਪਿਆਸ ਵਤ ਆਖੋ ਆਸ ਹੁਸੈਨ ਦੀ ਪਿਆਸ ਦਾ ਨਾਂ ਹੈ ਅੱਬਾਸ ਤੇ ਸਕੀਨਾ ਦੀ ਆਸ ਦਾ ਨਾਂ ਹੈ ਅੱਬਾਸ ਇੱਕ ਲਫ਼ਜ਼ ਹੋਰ ਮੇਰੇ ਨਾਲ ਦੁਹਰੈਸੋ ਸਾਰੇ ਦੁਹਰੈਸੋ ਆਖੋ ਅੱਬਾਸ ਵਤ ਆਖੋ ਜ਼ੈਨਬ ਇੰਜ ਨਹੀਂ ਮੈਨੂੰ ਮਜਬੂਰ ਨਾ ਕਰੋ ਜੋ ਮੈਂ ਸਖ਼ਤ ਮਸਾਇਬ ਪੜ੍ਹਾਂ ਅਲੀ ਦੇ ਘਰ ਜਨਾਬ ਅਕੀਲ ਦੇ ਮਸ਼ਵਰੇ ਦੇ ਨਾਲ ਇੰਤਖਾਬ ਕੀਤਾ ਗਿਆ ਜਨਾਬ ਉਮੁਲ ਬਨੀਨ ਆਈ ਇਹ ਦੋ ਜੁਮਲੇ ਸੁਣਦੇ ਚਲੋ ਮੈਂ ਚਾਹੁੰਦਾ ਮੌਲਾ ਦਾ ਥੋੜ੍ਹਾ ਜਿਹਾ ਬਚਪਨਾ ਪੜ੍ਹਾਂ ਤਾਂ ਤੁਹਾਨੂੰ ਸ਼ਹਾਦਤ ਸਮਝ ਆ ਸੀ ਵਾ ਤੁਹਾਨੂੰ ਪਤਾ ਲੱਗ ਸੀ ਜੋ ਮੁਹੱਬਤ ਕਿਹੜੀ ਸ਼ੈ ਹੈ ਬੀਬੀ ਆਈ ਹੈ ਚਾਰ ਦੀਵਾਰੀ ਦੇ ਅੰਦਰ ਕਦਮ ਨਹੀਂ ਰੱਖਾ ਚੌਖਟ ਤੇ ਅਲੀ ਮੌਲਾ ਕੋਲ ਇਜਾਜ਼ਤ ਲੈ ਕੇ ਆਦੀ ਹੈ ਮੌਲਾ ਇਜਾਜ਼ਤ ਹੈ ਮੈਂ ਇੱਥੇ ਥੋੜ੍ਹੀ ਦੇਰ ਬਹਿਤੀ ਵਾਂ ਅਜੇ ਅੰਦਰ ਨਹੀਂ ਆਈ ਮੌਲਾ ਦਿਨ ਬਹਿ ਜਾ ਜਨਾਬ ਉਮੁਲ ਬਨੀਨ ਚਾਦਰ ਤੂੰ ਅੰਦਰ ਇੱਥੇ ਆਏ ਨਾ ਚੌਖਟ ਇੰਝ ਕਰਕੇ ਪਰਦਾ ਅੱਗੇ ਕਰਕੇ ਨਾ ਹਟਾ ਕੇ ਐਵੇਂ ਚੌਖਟ ਚੁੰਮੀਏ ਤੇ ਆਦੀਏ ਜ਼ਹਰਾ ਦਾ ਦਰਵਾਜ਼ਾ ਗਵਾਰਾਂ ਮੈਂ ਕਨੀਜ਼ ਬਣ ਕੇ ਪਈ ਆਉਂਦੀਆਂ ਅਜਰੁਕਮੁਲੱਲਾ ਔਰ ਖੁਦ ਜਨਾਬ ਜ਼ਹਰਾ ਵੀ ਹੁਕਮ ਦਿੱਤਾ ਈ ਕਿ ਉਮੁਲ ਬਨੀਨ ਨਾਲ ਕਲਾਬੀਆ ਖਾਨਦਾਨ ਦੀ ਦੇ ਨਾਲ ਸ਼ਾਦੀ ਕਰਿਆ ਹੈ ਉਹਦੇ ਵਿੱਚੋਂ ਅੱਲਾ ਤੁਹਾਨੂੰ ਇੱਕ ਪੁੱਤਰ ਦੇ ਸੀ ਤੇ ਮੈਂ ਚੋਲੇ ਸੀਤੀ ਵਹਿੰਦੀ ਹਾਂ ਉਹਨੂੰ ਪਵਾ ਛੱਡਣਾ ਇਸ ਤੋਂ ਜ਼ਿਆਦਾ ਮੈਂ ਮੁਖਤਸਰ ਨਹੀਂ ਕਰ ਸਕਦਾ ਇਹ ਉਹਨੂੰ ਪਵਾ ਛੱਡਣਾ ਮੇਰੀ ਦੁਆ ਦੇ ਨਾਲ ਉਹ ਪੈਦਾ ਹੋ ਸੀ ਉਹਦਾ ਨਾਂ ਅੱਬਾਸ ਰੱਖਣਾ ਜਨਾਬ ਅੱਬਾਸ ਦਾ ਨਾਂ ਜਨਾਬ ਜ਼ਹਰਾ ਖੁਦ ਰੱਖ ਕੇ ਗਏ ਮੇਰੀ ਮਜਲਿਸ ਵਿੱਚ ਦੋ ਆਲਮ ਮੌਜੂਦ ਹਨ ਇਹਨਾਂ ਦੇ ਸਾਹਮਣੇ ਲੱਭ ਕੁਸ਼ਾਈ ਸਮੁੰਦਰ ਨੂੰ ਕੂਜ਼ਾ ਦਿਖਾਉਣ ਵਾਲੀ ਗੱਲ ਹੈ ਮੌਲਾ ਦੁਨੀਆ ਤੇ ਆ ਗਏ ਤਿੰਨ ਦਿਨ ਸਾਰੀ ਮਖਲੂਕ ਖੁਦਾ ਆਉਂਦੀ ਰਹੀ ਅਲੀ ਵੰਡੇਂਦੇ ਰਹੇ ਮੇਰੇ ਘਰ ਅੱਬਾਸ ਪੈਦਾ ਹੋਏ ਮੇਰੇ ਘਰ ਅੱਬਾਸ ਪੈਦਾ ਗਰੀਬ ਅਮੀਰ ਹੋ ਗਏ ਫਕੀਰ ਤਵੰਗਰ ਬਣ ਗਏ ਤ੍ਰੈ ਦਿਨਾਂ ਦੇ ਬਾਅਦ ਜਨਾਬ ਉਮੁਲ ਬਨੀਨ ਮੌਲਾ ਅਲੀ ਅਲੈਹਿ ਸਲਾਤੁ ਵਸਲਾਮ ਦੋਵੇਂ ਕਮਰੇ 'ਚ ਮੌਜੂਦ ਹਨ ਤੇ ਜਨਾਬ ਉਮੁਲ ਬਨੀਨ ਕੋਲ ਮੌਲਾ ਅਲੀ ਪੁੱਛਦੇ ਨੇ ਉਮੁਲ ਬਨੀਨ ਸਾਰੀ ਦੁਨੀਆ ਆਈ ਹੈ ਮੇਰੀਆਂ ਧੀਆਂ ਮੈਨੂੰ ਮੁਬਾਰਕ ਦੇਵਣ ਨਹੀਂ ਆਈਆਂ ਅਜਰੁਕਮੁਲੱਲਾ ਮੇਰੇ ਤਰਫ ਤਵੱਜੋ ਰਵੇ ਸ਼ਰੀਫਾ ਬੀਬੀ ਆਦੀ ਇਹ ਪੈਗਾਮ ਭੇਜ ਛੋੜੋ ਯਕੀਨਨ ਕੋਈ ਗੱਲ ਮਾਨੇ ਹੋ ਸੀ ਜਨਾਬ ਫਿਜ਼ਾ ਨੂੰ ਭੇਜਿਆ ਗਿਆ ਬੀਬੀਆਂ ਆਈਆਂ ਉਸ ਹੁਜਰੇ ਵਾਲੇ ਪਾਸੇ ਜਿੱਥੇ ਬਾਬਾ ਬੈਠੇ ਦਕੁਲ ਬਾਬ ਕੀਤਾ ਬੀਬੀ ਅੰਦਰ ਕਦਮ ਰੱਖਿਆ ਹੁਣ ਮੈਂ ਲਫ਼ਜ਼ ਕਿਵੇਂ ਆਖਾਂ ਅਲੀ ਦੀਆਂ ਇਮਾਮ ਉੱਠੀ ਖੜੇ ਅੱਲਾ ਦਾ ਨਾਂ ਇਹਨੇ ਮੇਰੇ ਲਫ਼ਜ਼ਾਂ 'ਤੇ ਗੌਰ ਕਰਨਾ ਅਲੀ ਦੀਆਂ ਇਮਾਮ ਉੱਠੀ ਖੜੇ ਬਿਸਮਿਲ੍ਲਾ
बिस्मिल्लाह ओ मेरी अजमत आली बेटी, बेटा मैं बुलाया इस वास्ते, त्राए दिन हो गए अल्लाह तुहानू बिरा दिता है, सारी दुनिया मेरे को आई है, बड़ा रश है, बड़े लोग हैं, फकीर अमीर हो गए, मैं बड़ा वंडिया, मेरा लाल तुसी क्यों नहीं आए? जेड़े रोवन आए हो जुमला सुनिया है, शबे आशूर जेहन च रखने, बीबी आ दिए बाबा मैनु पता लगे रश बहुत है, मैनु रश तो डर लगता है। अज रोको मुलाला सीने ते हाथ मार, बाबा मैनु हया आंदी है, बाबा मैं वड्डी परदेदार हाँ, जितनी देर गुफ्तगू होंदी रही है ना, फिर मौला फरमाए जैनब मैं देर वेख, बीबी आदि बाबा शर्म आती, जैनब मैं तेरा बाबा, बाबा मैनु पता है मेरा नाम जैनब है, मैं लफ्ज आके तो सुनी ही नहीं समझी ही नहीं, मौला फरमाते हैं जैनब मैं तेरा बाबा, बीबी आदी है बाबा मैनु पता है मेरा नाम जैनब है, जैनब आदन प्यो दी जीनत, हां प्यो दी जीनत, जैनब फिर तू भी कुछ मंग, चाहिए कुछ? बाबा वैसे तो मैं तय जा इमाम दी धी हाँ, मैनु कुछ नहीं चाहिदा, लेकिन अगर दे सकते हो मेहरबानी करो तो माँ उम्मुल बनीन भी नाराज ना होए, तो खुशी खुशी दे सकते हो तो इो पुत्र मैनू दे, नहीं इंज नहीं इंज नहीं कहते हो तो मैं छड़ देना, सीधा शहादत पढ़दा मौलत, हाँ थक गए छड़ दिया पढ़ा मौला, जनाबे उमुल बनीन देर वेखिए हूँ, जनाबे उमुल बनीन देर अली दा वेखना, जो वेखे तो बीबी भी उठी खड़ी है, रो के आ दिए जैनब जिस वेले दे तू खैमे चाई, तू तो प्यो नाल गल्ला पई करें नहीं, उस वेले दा तुसी वेखिया नहीं, मेरा अब्बास छोटे छोटे हाथ मथे ते रखी पे, आज रोको मुलाला या अली है मौला, ए बीबी नू मिले तो मौला फरमाया जैनब ए हूं हमेशा तेरे को रासी, या कदी कदी मां नू मिलना सी, बाबा मैं तरबियत करनी है, हर रिश्ते दा मान दसना है, मकाम दसना है, बाबा जिस वेले मैं इनू खवा पिवा लैसा ना तो फिर इनू ले आवांगी, मां दी ज़ियारत कर लेगा, मैं जुमला के है तू नहीं गौर किया, लफ्सा ते गौर किया कर, मां दी ज़ियारत कर लेगा, अजीजो अब्बास वड्डा होवन लग पिया, जेले कदम चावन लगता है ना वत बाए वेंदा है, पहले दिन बच्चा टुरे तो यही हालत होंदी है ना, खड़ा होंदा है पैर इंज रखता है, फिर डरद खौफ आंदा है, बह जाता है, अब्बास नू डर कोई नहीं, खड़ा होंदा है, बेणा देर वेखद दोए बेणा दौड़ के आई हैं, एक सजी उंगली पकड़ी है, एक खबी टुरावना सिखाया, कदम वदियां चैनियां नाल नाल भेणी दे टुरदा वद है, सैना भौले वाले कलसूम नू आदी है केड़ा सोहना टुरद है, हां बेणा दी आस, अब्बास थोड़ा जिया वड्डा हो गया, तीन या चार साल उम्र लिखी ने, जेले होए ना एक दिन मां नू मिलन गए, अम्मा टुरन लगे, अम्मा मैं जाना है अपने घर, मैं भेणी कोल जाना, बीबी आदी अब्बास हुण तू जवान होने लग पे हैं, वड्डा होने लग पे हैं, अब्बास आज मैं तेनी गल दसनी, तारीख दे जुमले मौला बाए गए, अम्मा जल्दी दसो देर हो गई है, काफ़ी देर हो गई, वो इंतजार पियाँ कर दी होनी, हाँ मेरा लाल मैनू भी अंदाज है तू टुराने और दरवाजे ते खड़िया रानियां, कदा वापिस आसी या अली, शर्मा के नहीं रोमना, अज दावी दी रात है, पुरसा दे ये या अली
ਯਾ ਅਲੀ ਦੁਆ ਮੰਗੋ ਮੈਂ ਲਫ਼ਜ਼ ਆਖ ਲਵਾਂ ਬੀਬੀ ਆਦੀਏ ਅੱਬਾਸ ਤੈਨੂੰ ਪਤਾ ਹੈ ਉਹਨਾਂ ਦੀ ਮਾਂ ਦਾ ਨਾਂ ਕੀ ਹੈ ਮੌਲਾ ਅੱਬਾਸ ਬਿਸਮਿਲ੍ਲਾ ਪੜ੍ਹੀਏ ਬਿਸਮਿਲ੍ਲਾ ਰਹਿਮਾਨ ਰਹੀਮ ਮੈਨੂੰ ਪਤਾ ਹੈ ਜ਼ੈਨਬ ਦੀ ਮਾਂ ਦਾ ਨਾਂ ਮੇਰੀ ਮੁਰਸ਼ਿਦ ਮੇਰੀ ਭੈਣ ਦੀ ਮਾਂ ਦਾ ਨਾਂ ਜ਼ਹਰਾ ਹੈ ਤੈਨੂੰ ਪਤਾ ਹੈ ਉਹ ਕਹਿੰਦੀ ਬੇਟੀ ਆਈ ਹਾਂ ਮੈਨੂੰ ਪਤਾ ਹੈ ਮੈਨੂੰ ਭੈਣੀ ਦੱਸਿਆ ਉਹ ਰਸੂਲ ਖੁਦਾ ਦੀ ਬੇਟੀ ਆਈ ਅੱਛਾ ਤੈਨੂੰ ਪਤਾ ਤੂੰ ਉਹਨਾਂ ਦੀ ਦੁਆ ਨਾਲ ਪੈਦਾ ਹੈ ਜੀ ਮੈਨੂੰ ਪਤਾ ਹੈ ਅੱਬਾਸ ਵਤ ਮੈਂ ਵੀ ਅੱਜ ਤੈਨੂੰ ਇੱਕ ਗੱਲ ਆਦੀ ਹਾਂ ਜਿੱਦਾਂ ਮੇਰੀ ਸ਼ਾਦੀ ਹੋਈ ਹੈ ਨਾ ਅਤੇ ਮੈਂ ਆਵਣ ਲੱਗੀ ਹਾਂ ਮੈਂ ਚੌਖਟ ਚੁੰਮ ਕੇ ਆਈ ਹਾਂ ਅਲੀ ਮੌਲਾ ਨਾਲ ਤੇਰੇ ਬਾਬੇ ਨਾਲ ਮੈਂ ਵਾਅਦਾ ਕੀਤਾ ਸੀ ਅਤੇ ਚੌਖਟ 'ਤੇ ਮੂੰਹ ਰੱਖ ਕੇ ਆਖਿਆ ਜ਼ਾਰਾ ਮੈਂ ਇਸ ਘਰ ਦੀ ਮਾਲਕਣ ਬਣ ਕੇ ਨਹੀਂ ਕਨੀਜ਼ ਬਣ ਕੇ ਪਈ ਆਉਂਦੀ ਹਾਂ ਮੇਰਾ ਲਾਲ ਉਹ ਜ਼ਹਰਾ ਦੀਆਂ ਧੀਆਂ ਤੂੰ ਕਨੀਜ਼ ਦਾ ਪੁੱਤਰ ਹੈ ਅੱਲਾ ਜਾਣੇ ਤੁਸੀਂ ਕੀ ਸੁਣਨਾ ਚਾਹੁੰਦੇ ਹੋ ਮੌਲਾਨਾ ਫਰਦ ਬੁਖਾਰੀ ਸਾਹਿਬ ਇਜਾਜ਼ਤ ਹੈ ਮੈਂ ਜੁਮਲਾ ਆਖਾਂ ਮੌਲਾ ਤੁਹਾਨੂੰ ਸਲਾਮਤ ਰੱਖੇ ਸਿਵਾਏ ਗਮ ਸ਼ਬੀਰ ਦੇ ਕੋਈ ਗਮ ਨਾ ਵੇਖੋ ਮੌਲਾ ਅੱਬਾਸ ਦੇ ਨੰਮਾ ਵਤ ਇਤਨੀ ਦੇਰ ਕਿਉਂ ਕੀਤੀ ਹੈ ਅੱਜ ਤੋਂ ਬਾਅਦ ਭੇਣੀ ਨੂੰ ਜ਼ੈਨਬ ਨੂੰ ਭੇਣ ਨਹੀਂ ਆਖਣਾ ਕਲਸੂਮ ਨੂੰ ਭੇਣ ਨਹੀਂ ਆਖਣਾ ਉਹਨਾਂ ਨੂੰ ਜਦਾਂ ਹੀ ਆਖਣਾ ਹੈ ਮੁਰਸ਼ਿਦ ਜ਼ਾਦੀ ਕਹਿ ਕੇ ਬੁਲਾਉਣਾ ਹੈ ਜ਼ਿਆਦਾ ਲੰਬਾ ਹੋ ਗਿਆ ਮੈਨੂੰ 50 ਮਿੰਟ 40 ਮਿੰਟ ਆਖਿਆ ਗਿਆ ਸੀ ਲੇਕਿਨ ਤੁਹਾਡੀ ਮੁਹੱਬਤ ਪੜ੍ਹੇਂਦੀ ਹੈ ਮੌਲਾ ਹੁਸੈਨ ਮਜ਼ਲੂਮ ਦੀ ਕਸਮ ਹੈ ਮੈਂ ਤਾਂ ਏਡਾ ਪੜ੍ਹਦਾ ਹੀ ਕੋਈ ਨਹੀਂ ਹੁਣ ਮੈਂ ਛੱਡ ਦਿੱਤਾ ਹੈ ਪੜ੍ਹਨਾ ਇਹ ਮੌਲਾ ਫਰਮੈਂਦਨ ਮੋ ਬੀਬੀ ਆਦੀ ਹੈ ਆਇੰਦਾ ਜ਼ੈਨਬ ਦੇ ਪੈਰਾਂ ਵੱਲ ਵੇਖਣਾ ਹੈ ਚਿਹਰੇ ਵੱਲ ਨਹੀਂ ਮੌਲਾ ਅੱਬਾਸ ਛੋਟੇ ਛੋਟੇ ਹੱਥ ਬੰਨ ਕੇ ਆਦੇ ਅੰਮਾ ਇਹ ਗੱਲ ਪਹਿਲੇ ਦੱਸੋ ਆ ਮੈਂ ਕਦੀ ਵੀ ਉਹਨਾਂ ਦੇ ਪੈਰਾਂ ਤੋਂ ਨਜ਼ਰ ਨਚਾਵਾਂ ਹਾਂ ਹਾਂ ਅੰਮਾ ਇਜਾਜ਼ਤ ਮੈਂ ਵੰਜਾਂ ਮੇਰੀਆਂ ਮੁਰਸ਼ਿਦਜ਼ਾਦੀਆਂ ਇੱਥੋਂ ਹੀ ਸਬਕ ਬਦਲੈ ਮੇਰੀਆਂ ਮੁਰਸ਼ਿਦਜ਼ਾਦੀਆਂ ਦਰਵਾਜ਼ੇ 'ਤੇ ਖੜੀਆਂ ਹੋ ਸਨ ਥੱਕ ਨਾ ਗਈਆਂ ਹੋ ਤੁਰਨ ਦਰਵਾਜ਼ੇ 'ਤੇ ਆਏ ਦਰਵਾਜ਼ਾ ਖੁੱਲ੍ਹੇ ਅੱਗੇ ਭੇਣੀ ਖੜੀ ਹਨ ਬਿਸਮਿਲ੍ਲਾ ਅੱਜ ਦੇਰ ਸ ਕੀਤੀ ਲੇਕਿਨ ਹੁਜਰੇ ਤੋਂ ਗਿਣ ਕੇ ਜ਼ੈਨਬ ਦੇ ਕਮਰੇ ਤੱਕ ਜਾਂਦੇ ਹਾਂ ਅੱਬਾਸ ਏਡਾ ਰੁਣਾ ਹੈ ਅੱਖਾਂ ਸੁਰਖ ਹਨ ਕਿਉਂ ਰੁਣਾ ਪਤਾ ਕਿ ਮੈਨੂੰ ਪਹਿਲੇ ਮਾਂ ਕਿਉਂ ਨਹੀਂ ਦੱਸਿਆ ਅੱਜ ਤੱਕ ਮੈਂ ਜ਼ੈਨਬ ਦਾ ਚਿਹਰਾ ਕਿਉਂ ਡੇਦਾ ਰਿਹਾ ਸ਼ਰੀਫ ਇਵੇਂ ਰੋਂਦੇ ਨੇ ਯਾਰ ਦਰਵਾਜ਼ੇ 'ਚ ਦਾਖਿਲ ਹੋਏ ਅਤੇ ਜ਼ੈਨਬ ਦੀ ਨਿਗਾਹ ਪਈ ਹੈ ਜ਼ੈਨਬ ਆਖੇ ਬਿਸਮਿਲ੍ਲਾ ਆ ਹੱਥ ਵਧਾਇਸ ਅਦੇ ਅਲੀ ਦੀਦੀ ਮੈਨੂੰ ਤੂੰ ਚਾਵੀ ਨਾ ਮੇਰੀ ਮੁਰਸ਼ਿਦਜ਼ਾਦੀ ਤੂੰ ਥੱਕ ਪਾਉਂਦੀ ਪੈਰਾਂ ਵੱਲ ਖੜਾ ਵੇਖਦਾ ਬੀਬੀ ਆਦੀ ਮੈਂ ਇੱਧਰ ਵੇਖ ਅੱਖ ਨਹੀਂ ਚੈਂਦਾ ਬੀਬੀ ਆਦੀ ਮੈਂ ਇੱਧਰ ਵੇਖਦਾ ਕਿਉਂ ਨਹੀਂ ਕੋਈ ਮਾਂ ਸਬਕ ਪੜ੍ਹਾਈ ਆਦੀ ਮੌਲਾ ਅੱਬਾਸ ਦੋਵੇਂ ਹੱਥ ਬੰਨ ਕੇ ਆਦਨ ਮੁਰਸ਼ਿਦਜ਼ਾਦੀ ਅੱਜ ਤੋਂ ਬਾਅਦ ਮੈਂ ਤੁਹਾਨੂੰ ਭੇਣੀ ਨਹੀਂ ਆਖਣਾ ਤੁਸਾਂ ਮੈਨੂੰ ਚਾਵਣਾ ਨਹੀਂ ਮੈਨੂੰ ਮਾਂ ਦੱਸਿਆ ਮੈਂ ਕਨੀਜ਼ਾਦਾਂ ਤੁਸਾਂ ਜ਼ਹਰਾ ਦੀਆਂ ਧੀਆਂ ਹੋ ਤੁਹਾਡਾ ਬੜਾ ਅਦਬ ਇਤਰਾਮ ਹੈ ਮੈਨੂੰ ਮਾਂ ਦੱਸਿਆ ਤੁਹਾਡੇ ਘਰ ਦੇ ਉੱਤੋਂ ਤੇ ਸੂਰਜ ਵੀ ਪਰਦਾ ਕਰਕੇ ਗੁਜ਼ਰਦਾ ਹੈ ਯਾਰ ਸੀਨੇ 'ਤੇ ਹੱਥ ਮਾਰ ਮਾਤਮ ਤੇਰੇ ਮਜ਼ਹਬ ਜਾਇਜ਼ ਹੈ ਮੈਨੂੰ ਮਜਬੂਰ ਨਾ ਕਰ ਸਖਤ ਮਸਾਹ ਪੜ੍ਹਨ ਵਾਸਤੇ ਕਿਬਲਾ ਅੱਬਾਸ ਜਵਾਨ ਹੋ ਗਿਆ ਕਰਬਲਾ ਆਬਾਦ ਹੋਣ ਲੱਗ ਪਈ ਹੁਸੈਨ ਅੱਬਾਸ ਨੂੰ ਨਾਲ ਲਾ ਕੇ ਕਰਬਲਾ ਆ ਗਿਆ ਛੱਡ ਦਿੱਤਾ 2 ਘੰਟਿਆਂ ਦਾ ਮਸਾਹ ਅੱਬਾਸ ਕਰਬਲਾ 2 ਨੂੰ ਕਰਬਲਾ 7ਵੀਂ ਨੂੰ ਖੈਮੇ ਪੱਟੇ ਰੋਂਦਾ ਰਿਹਾ 8ਵੀਂ ਗੁਜ਼ਰੀ 9ਵੀਂ ਗੁਜ਼ਰੀ 10ਵੀਂ ਦੀ ਰਾਤ ਪਹਿਰੇ ਦੇਂਦਾ ਰਿਹਾ ਰੋਂਦਾ ਰਿਹਾ ਮੇਰੇ ਵਾਲੇ ਪਾਸੇ ਤਵੱਜੋ ਰਵੇ ਜਦ ਤੱਕ ਮੈਂ ਨਹੀਂ ਆਖਣਾ ਮੱਲਾ ਦੀ ਸ਼ਬੀ ਬਰਾਮਦ ਨਹੀਂ ਹੋਣੀ
ਯਾ ਅਲੀ ਯਾ ਅਲੀ। ਜਿਹੜਾ ਵੀ ਸ਼ਹੀਦ ਗਿਆ ਨਾ, ਕਾਸਿਮ ਗਿਆ, ਮੌਲਾ ਕੁਲਾ ਕਿਹਾ ਤੇ ਮੌਲਾ ਇਹਨੂੰ ਨਾ ਭੇਜ, ਇਹ ਜ਼ਈਫ ਮਾਂ ਦਾ ਸਹਾਰਾ, ਮੈਨੂੰ ਭੇਜ। ਵੱਤ ਅਕਬਰ ਟੁਰਿਆ ਆਦੇ ਨਾ ਭੇਜ, ਇਹ ਯੂਸਫ ਤੋਂ ਜ਼ਿਆਦਾ ਸੋਹਣਾ ਹੈ, ਹਮ ਸ਼ਕਲੇ ਪੈਗੰਬਰ ਹੈ। ਮੌਲਾ ਮੈਨੂੰ ਪਤਾ ਹੈ ਜਿੰਨਾ ਵੀ ਤੁਹਾਡਾ ਨਾਨੇ ਦੀ ਜ਼ਿਆਰਤ 'ਤੇ ਦਿਲ ਕਰਦਾ ਤੁਸੀਂ ਅਕਬਰ ਨੂੰ ਵੇਦੇ ਹੋ, ਨਾ ਭੇਜ। ਨਹੀਂ ਮਿਲੀ ਇਜਾਜ਼ਤ, ਇਤਨੀ ਦੇਰ ਬਾਹਰ ਬੈਠਾ ਹੈ, ਸਾਰੇ ਮਰੀਜ਼ ਗਏ, ਅੰਦਰੋਂ ਜਨਾਬ ਫਿਜ਼ਾ ਚਾਦਰ ਪਾ ਕੇ ਬਾਹਰ ਆਈਏ। ਮੈਂ ਲਫ਼ਜ਼ ਆਖਿਆ, ਗੌਰ ਕੀਤੀ ਕਰੋ, ਮੈਂ ਕਿਹਾ ਸ਼ਹਿਜ਼ ਸਾਦਾਤ ਦੀ ਕਨੀਜ਼ ਚਾਦਰ ਪਾ ਕੇ ਬਾਹਰ ਆਈਏ। ਜ਼ਈਫਾ ਚਾਦਰ ਪਾ ਕੇ ਬਾਹਰ ਆ ਕੇ ਜਿੱਥੇ ਰੋਂਦਾ ਬੈਠਾ ਸੀ ਨਾ, ਮੁੰਡੇ 'ਤੇ ਹੱਥ ਰੱਖ ਕੇ ਆ ਦੀਏ, ਤੈਨੂੰ ਤੇਰੀ ਵਾਈਫ ਬੀਵੀ ਬੁਲਾਏ, ਲਬਾਬਾ ਖਾਤੂਨ ਸਡੇਂਦੀ ਪਈ ਹੈ। ਮੌਲਾ ਅੱਬਾਸ ਜਲਦੀ ਨਾਲ ਉੱਠਣ, ਹੁਣ ਆਇਨ ਖੈਮੇ ਦੇ ਵਿੱਚ, ਉਸ ਦੇ ਵਿੱਚ ਜਿਹੜਾ ਇਹਨਾਂ ਦਾ ਆਪਣਾ ਖੈਮਾ ਆਈ, ਉੱਥੇ ਜਨਾਬ ਲਬਾਬਾ ਕੰਢ ਚ ਕੀਤੀ ਹੈ, ਇਹਨਾਂ ਸਲਾਮ ਦਿੱਤਾ, ਸਲਾਮ ਦਾ ਜਵਾਬ ਦਿੱਤਾ, ਬੋਲੀ ਨਹੀਂ। ਮੌਲਾ ਫਰਮੈਂਦੇ ਨੇ ਬੋਲਦੀ ਨਹੀਂ, ਬੁਲਾਏ ਹੀ ਆਦਮ ਆਦੀਏ। ਮੌਲਾ ਮੈਂ ਕਿਵੇਂ ਬੋਲਾਂ, ਮੈਨੂੰ ਦੱਸੋ ਭਲਾ। 36 ਵਾਰ ਸੁਬਾ ਤੋਂ ਲੈ ਕੇ ਇਸ ਵਕਤ ਤੱਕ 36 ਮਰਤਬਾ ਹੁਸੈਨ ਦੀ ਧੀ ਖਾਲੀ ਜਾਮ ਚਾ ਕੇ ਮੇਰੇ ਅਲ ਕੋਲ ਆਈਏ, ਆਦੀਏ ਚਾਚੀ ਕੋਈ ਘੁੱਟ ਪਾਣੀ ਦਾ ਹੈ। ਅੱਜ ਰੁਕੋ ਮੁਲੱਲਾ, ਅੱਜ ਰੁਕੋ ਮੁਲੱਲਾ, ਮੇਰਾ ਭਰਾ ਪਿਆ ਮਰਦਾ, ਇਹ ਘੁੱਟ ਪਾਣੀ ਦਾ ਲੱਭ ਵੰਜੇ। ਅੱਬਾਸ ਅੱਜ ਤੱਕ ਸਕੀਨਾ ਮੇਰੇ ਅੱਗੇ ਹੱਥ ਨਹੀਂ ਬੱਧੇ, ਅੱਜ ਹੱਥ ਬੰਨ ਕੇ ਆਦੀਏ ਮੇਰੇ ਚਾਚੇ ਕੋ ਆ ਕੇ ਮੈਨੂੰ ਪਾਣੀ ਲਿਆ ਦੇਵੇ। ਹਾਏ ਜ਼ਹਰਾ ਦੀਆਂ ਧੀਆਂ, ਯਾ ਅਲੀ ਯਾ ਅਲੀ, ਤੁਰ ਪਏ। ਬੀਬੀ ਕੋਲ ਪੁੱਛਿਆ ਨੇ ਸਕੀਨਾ ਕਿੱਥੇ, ਬੀਬੀ ਆ ਕੇ ਇਸ ਕੈਨਾਤ ਦੇ ਪਰਦੇ ਦੇ ਪਿੱਛੇ ਬਿਰਾ ਨੂੰ ਝੂਲਾ ਬੈਠੀ ਜੁਲੈਂਦੀ ਹੈ, ਪੀਂਘਾ ਬੈਠੀ ਲੈਂਦੀ ਹੈ। ਹੁਣ ਜੋ ਆਵੇ ਦੇਖ, ਬੀਬੀ ਪੀਂਘਾ ਬੈਠੀ ਲੈਂਦੀ ਹੈ, ਚਾਚੇ ਨੂੰ ਦੇਖ ਕੇ ਆਦੀ ਹੈ, ਚਾਚਾ ਇੱਥੇ ਮੇਰੇ ਕਰੀਬ ਹੈ। ਬਾਈ ਇਹ ਮੰਜ਼ਰ ਮੈਂ ਉਵੇਂ ਪੜ੍ਹਨਾ ਜਿਵੇਂ ਕਿਤਾਬ ਵਾਲੇ ਲਿਖਿਆ, ਮੈਨੂੰ ਮਾਫ਼ ਕਰਿਆ ਹੈ ਅਗਰ ਜੁਮਲਾ ਸਖਤ ਹੋਵੇ। ਜਨਾਬ ਜ਼ਹਰਾ ਦੀਆਂ ਟੁੱਟੀਆਂ ਹੋਈਆਂ ਪਸਲੀਆਂ ਦਾ ਵਾਸਤਾ ਦੇ, ਬੀਬੀ ਆਦੀ ਹੈ ਚਾਚਾ ਇੱਥੇ ਮੇਰੇ ਕੋਲ ਬਹਿ, ਬਹਿ ਗਿਆ, ਮੂੰਹ ਤੂੰ ਹਟਾਇਸ। ਆਦੀ ਹੈ ਚਾਚਾ ਮੇਰੇ ਭਰਾ ਦੀ ਹਾਲਤ ਦੇਖ, ਬਿਰਾ ਹਰ ਭੈਣ ਨੂੰ ਪਿਆਰੇ ਆਉਂਦੇ, ਹੁਣ ਵੇਖੇ ਤੇ ਹਾਲਤ ਕੇ ਫਿਜ਼ਾ ਰਾਵੀਏ ਇਸ ਰਿਵਾਇਤ ਦੀ। ਜਨਾਬ ਅਲੀ ਅਸਗਰ ਦੇ ਲੱਭ ਬੰਦ ਨੇ, ਖੁੱਲਦੇ ਨਹੀਂ। ਆਦੀਏ ਚਾਚਾ 2 ਦਿਨ ਹੋ ਗਏ, 2 ਦਿਨ ਮੇਰੇ ਬਿਰਾ ਦੇ ਲੱਭ ਨਹੀਂ ਖੁੱਲੇ, ਥੋੜ੍ਹਾ ਜਿੰਨਾ ਪਾਣੀ ਮਿਲ ਵੰਜੇ। ਮੌਲਾ ਫਰਮੈਂਦੇ ਨੇ ਵਤ ਮੇਰੀ ਸਿਫਾਰਿਸ਼ ਕਰ ਪਏ, ਉਹਨੂੰ ਆਖ ਮੈਨੂੰ ਇਜਾਜ਼ਤ ਮਿਲੇ, ਮੈਂ ਪਾਣੀ ਲੈ ਆਉਂਦਾ। ਬੀਬੀ ਨੂੰ ਆਸ ਲੱਗੀ ਹੈ ਜੋ ਮੇਰਾ ਚਾਚਾ ਤਿਆਰ ਹੈ, ਜਲਦੀ ਦੇ ਨਾਲ ਹੱਕਲ ਮਾਰੀ, ਮੇਰੇ ਚਾਚੇ ਦੀ ਤਲਵਾਰ ਲੈ ਆਓ, ਜ਼ਿਰਾ ਲੈ ਆਓ, ਖੋਦ ਲੈ ਆਓ, ਜੰਗ ਦਾ ਸਮਾਨ ਪੂਰਾ ਚਾਚੇ ਨੂੰ ਪਵਾ ਕੇ, ਪੀਂਘੇ ਦੇ ਨਾਲ ਲੱਗੀ ਹੋਈ ਜਿਹੜੀ ਮਸ਼ਕ ਪਈ ਆਈ ਨਾ, ਉਹ ਚਾ ਕੇ ਚਾਚੇ ਦੇ ਮੋਢਾਂ 'ਚ ਆਪਣੇ ਹੱਥਾਂ ਨਾਲ ਪਾਈਸ। ਅੱਜ ਰੁਕੋ ਮੁਲੱਲਾ। ਮੌਲਾ ਫਰਮੈਂਦੇ ਨੇ ਮੇਰੀ ਮੁਰਸ਼ੇਜ਼ਾਦੀ ਤੂੰ ਅੱਗੇ ਟੁਰ, ਮੈਂ ਪਿੱਛੇ ਟੁਰਦਾ। ਬੀਬੀ ਆਦੀ ਹੈ ਨਹੀਂ ਚਾਚਾ, ਦੀਨੇ ਮੁਸਤਫਾ ਦੇ ਵਿੱਚ ਹੈ, ਅਸੀਂ ਸਹੀਦਾਂ, ਭਾਵੇਂ ਜੋ ਮੈਂ ਛੋਟੀ ਹਾਂ, ਮੈਨੂੰ ਪਤਾ ਹੈ ਕੁਰਬਾਨੀ ਹਮੇਸ਼ਾ ਅੱਗੇ ਟੁਰਦੀ ਹੈ। ਯਾਰ ਅੱਲਾ ਜਾਣੇ ਤੂੰ ਕਿਹ ਸੁਣਦਾ, ਕੁਰਬਾਨੀ ਅੱਗੇ ਟੁਰਦੀ ਹੈ। ਚਾਚਾ ਤੂੰ ਅੱਗੇ ਟੁਰ, ਮੈਂ ਤੇਰੇ ਪਿੱਛੇ ਟੁਰਦੀ ਹਾਂ। ਮੌਲਾ ਫਰਮੈਂਦੇ ਨਹੀਂ, ਸਿਫਾਰਸ਼ੀ ਅੱਗੇ ਟੁਰਦਾ, ਤੂੰ ਅੱਗੇ ਟੁਰ। ਅੱਗੇ ਟੁਰ ਪਈਏ, ਸਾਹਮਣੇ ਬੈਠੇ ਹੁਸੈਨ ਬਾਈ। ਇੱਥੇ ਇੱਕ ਮੈਂ ਲਫ਼ਜ਼ ਜਿਹੜਾ ਕਿਤਾਬ ਵਿੱਚ ਪੜ੍ਹੇ, ਅਕਸਰ ਜ਼ਾਕਰੀਨ ਉਲਮਾ ਪੜ੍ਹਦੇ ਨੇ, ਕਿਬਲਾ ਇਵੇਂ ਨਾ ਕਿ ਬਈ ਹੁਸੈਨ ਕੁਰਸੀ 'ਤੇ ਬੈਠੇ। ਅੱਲਾ ਜਾਣਦਾ ਜੇ ਜ਼ੁਬਦਤੁਲ ਮਸਾਹਿਬ ਵਾਲੇ ਦਾ ਜੁਮਲਾ ਮੇਰੇ ਦਿਲ ਨੂੰ ਲੱਗੇ, ਮੈਂ ਆਖੇ ਯਕੀਨਨ ਇਹ ਸੱਚ ਹੈ। ਉਸਨੇ ਲਿਖਿਆ ਕਿ ਜਿਸ ਵੇਲੇ ਦਾ ਅਕਬਰ ਟੁਰਿਆ ਨਾ, ਹੁਸੈਨ ਕੁਰਸੀ 'ਤੇ ਨਹੀਂ ਬੈਠਾ, ਜ਼ਮੀਨ ਕਰਬਲਾ 'ਤੇ ਬੈਠਾ ਹੈ। ਲੋਕ ਜੋ ਆਖੇ ਨਾ ਮੌਲਾ ਕੁਰਸੀ 'ਤੇ ਬਹੁ, ਆਖੇ ਨਾ ਮੇਰੇ ਪੁੱਤਰ ਦੀ ਲਾਸ਼ ਜ਼ਮੀਨ 'ਤੇ,
ਅਜਰਕੁਮ ਲੱਲਾ ਅਜਰਕੁਮ ਲੱਲਾ। ਮੈਨੂੰ ਕੁਰਸੀ ਚੰਗੀ ਨਹੀਂ ਲੱਗਦੀ, ਗਰੀਬ ਉੱਠ ਖੜੇ ਅਬਾਸ ਕਿੰਨਾ ਹੈ, ਅੱਜ ਮੈਂ ਵੱਡੀ ਸਿਫਾਰਿਸ਼ ਕਿੰਨਾ ਹੈ। ਬੀਬੀ ਆਦੀਏ ਬਾਬਾ ਮੇਰਾ ਭਰਾ ਪਿਆ ਮਰਦ, ਥੋੜ੍ਹਾ ਜਿੰਨਾ ਪਾਣੀ ਮਿਲ ਵਜੇ ਮੇਰਾ ਭਰਾ ਬਚ ਵੇ ਸੀ। ਲੇਕਿਨ ਇੱਥੇ ਜਨਾਬ ਸਕੀਨਾ ਇੱਕ ਹੋਰ ਜੁਮਲਾ ਆਖਿਆ ਜਿਹੜਾ ਅਲਾਮਾ ਹੁਸੈਨ ਬਖਸ਼ ਜਾੜਾ ਪੜ੍ਹਦੇ ਹੁੰਦੇ ਹਨ। ਬੀਬੀ ਰੋ ਕੇ ਆਦੀਏ ਬਾਬਾ ਬੇਣੀ ਪਿਆਰੀਆਂ ਨੀ, ਥੱਕ ਗਏ ਬਸ ਕਰਨੇ, ਥੱਕੇ ਨਹੀਂ। ਬੀਬੀ ਆਦੀਏ ਬਾਬਾ ਬੇਣੀ ਪਿਆਰੀਆਂ ਨੀ, ਮੌਲ ਫਰਮੈਂਦਨ ਜੀ ਮੈਨੂੰ ਪਿਆਰੀਆਂ ਤੇ ਤੂੰ ਵੀ ਬੇਣੀ ਨੂੰ ਪਿਆਰ ਹੈ? ਹਾਂ ਮੈਂ ਵੀ ਪਿਆਰ। ਬੀਬੀ ਆਦੀਏ ਵਤ ਮੈਦਾ ਵੀ ਫਿਰਾ ਹੈ, ਬਾਬਾ ਇੱਕ ਮਰਵਾ ਬੈਠੀਆਂ ਦੂਜਾ ਪਿਆਸਾ। ਮੌਲਾ ਪਰਮੇਂਦਨ ਸਕੀਨਾ ਸੋਚ ਕੇ ਭੇਜ, ਕਿਤੇ ਇੰਜ ਨਾ ਹੋਵੇ ਨਾ ਤੇਰਾ ਬੱਚੇ ਨਾ ਮੇਰਾ। ਇਜਾਜ਼ਤ ਮਿਲ ਗਈ ਮੁਖਤਸਰ ਪਿਆ ਕਰੇ ਨਾ, ਇਜਾਜ਼ਤ ਮਿਲ ਗਈ ਬਸ ਜਿਹੜਾ ਮੇਰਾ ਟਾਈਮ ਆਈ ਪੂਰਾ ਹੋ ਗਿਆ। ਜਿਹੜਾ ਇਹ ਹੁਣ ਟਾਈਮ ਮੈਂ ਉੱਤੇ ਪਿਆ ਪੜ੍ਹਦਾ ਸਾਇਦਾਂ ਤੂੰ ਉਮਤੀਆਂ ਤੂੰ, ਬਾਬਾ ਸਮਰ ਸ਼ਾਹ ਜੀ ਮੈਨੂੰ ਇਜਾਜ਼ਤ ਦਿਓ ਇੱਕ 5-7 ਮਿੰਟ ਮੈਂ ਹੋਰ ਪੜ੍ਹ ਲਵਾਂ, ਟਾਈਮ ਮੇਰਾ ਪੂਰਾ ਹੋ ਗਿਆ। ਲੇਕਿਨ 10ਵੀਂ ਦੀ ਰਾਤ ਹੈ, ਸੌਣਾ ਤਾਂ ਹੈ ਨਹੀਂ, ਕਰਨਾ ਕੀ ਹੈ ਮਾਤਮ, ਕਰਨਾ ਕੀ ਹੈ ਇਬਾਦਤ, ਅੱਜ ਦੀ ਰਾਤ ਜਾਗ ਕੇ ਗੁਜ਼ਾਰਨੀ ਹੈ। ਮੈਨੂੰ ਇਮਾਨ ਨਾਲ ਦੱਸੋ ਜ਼ੈਨਬ ਸੁੱਤੀ ਹੈ? ਹਾਂ ਮੈਨੂੰ ਇਮਾਨ ਨਾਲ ਦੱਸੋ ਅਕਬਰ ਸੁੱਤਾ ਹੈ? ਅੱਜ ਦੀ ਰਾਤ ਇੱਕ ਕੰਮ ਹੋਰ ਕਰਨਾ, ਹੋਸ਼ਿਓ ਮੇਰੀ ਤਰਫ ਇੱਕ ਪੈਗਾਮ ਨੇ, ਅੱਜ ਦੀ ਰਾਤ ਮਿਹਰਬਾਨੀ ਕਰਨਾ ਨਿਆਜ਼ ਦੇ ਇਲਾਵਾ ਕੋਈ ਦੁੱਧ ਨਾ ਪੀਵੇ। ਹਾਂ ਨਿਆਜ਼ ਹੀ ਚਾਹੇ ਤਾਂ ਪੀ ਲਓ। ਕੋਈ ਮਾਂ ਅੱਜ ਦੀ ਰਾਤ ਕੋਸ਼ਿਸ਼ ਕਰੇ ਛੋਟੇ ਬੱਚਿਆਂ ਨੂੰ ਦੁੱਧ ਨਾ ਦੇਵੇ, ਕਿਉਂ? ਰੁਬਾਬ ਕਈ ਵਾਰ ਰਾਤੀ ਕੋਸ਼ਿਸ਼ ਕੀਤੀ ਹੈ ਮੇਰੇ ਬੱਚੇ ਨੂੰ ਇੱਕ ਗੁੱਟ ਦੁੱਧ ਦਾ ਲੱਭ ਪਵੇ। ਅਸਗਰ ਦੀ ਮਾਂ ਉਹਦਾ ਦੁੱਧ ਖੁਸ਼ਕ ਹੋ ਗਿਆ ਈ। ਹਾਂ ਅਜਰਕੁਮ ਲੱਲਾ ਅਕਬਰ ਅਬਾਸ, ਮੇਰੀ ਵੱਲੋਂ ਤਿਆਰੀ ਜਾ, ਮੌਲਾ ਭੈਣੀ ਨੂੰ ਮਿਲਾਵਾਂ। ਮਿਲਾ ਦਰਵਾਜ਼ੇ ਤੇ ਵੰਜ ਕੇ ਸਲਾਮ ਕੀਤਾ, ਜ਼ੈਨਬ ਨੂੰ ਪਤਾ ਲੱਗਾ ਟੁਰਾ ਵੈਂਦਾ। ਇਹ ਜੁਮਲਾ ਮੈਂ ਜ਼ਰੂਰ ਪੜ੍ਹਨਾ, ਇਹ ਮੈਂ ਮੁਖਤਸਰ ਨਹੀਂ ਕਰ ਸਕਦਾ। ਅਬਾਸ ਅੰਦਰ ਲਾਂਗਾ, ਬੀਬੀਆਂ ਸਾਰੀਆਂ ਜਮ੍ਹਾਂ ਹੋਈਆਂ, ਸਾਰੀਆਂ ਮਸਤੂਰਾਂ ਨੂੰ ਬੀਬੀਆਂ ਆਖਿਆ ਆ ਜਾਓ, ਮੇਰਾ ਸਹਾਰਾ ਪਿਆ ਟੁਰਦਾ, ਮੇਰਾ ਪਰਦਾ ਪਿਆ ਟੁਰਦਾ, ਉਹ ਪਿਆ ਟੁਰਦਾ ਜਿਸ ਤੋਂ ਅਰਬ ਡਰਦਾ, ਇਹਦੇ ਸਹਾਰੇ ਮੈਂ ਵਤਨ ਛੋੜੇ। ਬੀਬੀ ਜਿਹੜਾ ਜੁਮਲਾ ਆਖਿਆ ਜਿਹੜਾ ਮੈਂ ਜ਼ਰੂਰ ਪੜ੍ਹਨਾ, ਇਹ ਮੈਂ ਮੁਖਤਸਰ ਕਰ ਨਹੀਂ ਸਕਦਾ, ਛੋੜ ਨਹੀਂ ਸਕਦਾ, ਮੇਰਾ ਖਿਆਲ ਹੈ ਛੋੜ ਦਿੱਤਾ ਗੁਨਾਹ ਹੋਏਗਾ। ਬੀਬੀ ਆਦੀ ਹੈ ਬੀਬੀ ਉਹ ਜਦੋਂ ਮਦੀਨੇ 'ਚ ਟੁਰਿਆ ਸੀ, ਮੈਂ ਤੁਹਾਨੂੰ ਨਾਲ ਵਾਅਦਾ ਕੀਤਾ ਸੀ, ਤੁਹਾਨੂੰ ਬੜੀ ਫਿਕਰ ਆਈ ਆਪਣੇ ਪਰਦਾਂ ਦੀ, ਮੈਂ ਤੁਹਾਨੂੰ ਆਖਿਆ ਆਈ ਤੁਹਾਡੇ ਪਰਦਾਂ ਦੀ ਜ਼ਾਮਿਨ ਮੈਂ ਹਾਂ, ਮੈਂ ਇਸ ਅਬਾਸ ਦੇ ਸਹਾਰੇ ਆਖਿਆ ਆਈ, ਬੀਬੀ ਉਹ ਮੈਂ ਆਪਣਾ ਵਾਅਦਾ ਵਾਪਿਸ ਗਿਣਨੀ ਆ, ਮੇਰਾ ਸਹਾਰਾ ਟੁਰਿਆ ਵੈਂਦਾ। ਅੱਜ ਰੋਕੋ ਮੁਲੱਲਾ ਸੀਨੇ ਤੇ ਹੱਥ ਮਾਰ, ਤੇਰੇ ਮਜ਼ਹਬ ਵਿੱਚ ਮਾਤਮ ਜੈਸੇ, ਸ਼ਰਮਾਇਆ ਨਾ ਕਰ। ਹਾਏ ਅਬਾਸ ਅੱਜ ਆ ਕਰੋ, ਇੱਕ ਵਾਰੀ ਜਨੇ ਵਾਅਦਾ ਕਰਕੇ ਭੈਣੀ ਨੂੰ ਮਿਲ ਕੇ ਟੁਰ ਪਏ। ਅਬਾਸ ਟੁਰੇ, ਤੀਰ ਕੋਲ ਏ, ਤਲਵਾਰ ਕੋਲ ਏ, ਸਰ ਤੇ ਖੋ ਦੇ ਨੇਜ਼ਾ ਪਾਇਆ ਹੋਏ ਸੀਨੇ ਦੇ ਉੱਤੇ, ਅਸਲਾ ਸਜਾ ਕੇ ਟੁਰਨ ਲੱਗੇ। ਇੱਕ ਵਾਰੀ ਮੌਲਾ ਹੁਸੈਨ ਬੁਲਾਏ, ਅਬਾਸ ਵਾਪਿਸ ਆ, ਮੌਲਾ ਵਾਪਿਸ ਆਏ। ਜਿਹੜੇ ਹੁਣ ਤਾਈਂ ਨਹੀਂ ਰੋਨੇ ਉਹਨਾਂ ਵਾਸਤੇ ਜੁਮਲਾ ਤਾਂ ਸ਼ਾਇਦ ਉਹਨਾਂ ਦੀ ਇਬਾਦਤ ਹੋ ਵਣੇ। ਮੌਲਾ ਫਰਮੈਂਦੇ ਨੇ ਅਬਾਸ ਇਹ ਤਲਵਾਰ ਕਿਉਂ ਚਾਹੀ? ਅੱਜ ਰੋਕੋ ਮੁਲੱਲਾ, ਅੱਜ ਰੋਕੋ ਮੁਲੱਲਾ। ਇੱਕ ਵਾਰੀ ਮੈਂ ਮੌਲਾ ਵੇਖੇ ਤੇ ਅਬਾਸ ਦੀ ਅੱਖੀ ਸੁਰਖਿੰਦ ਤੇ ਰੋਂਦਾ ਹੈ। ਇਮਾਮ ਹੈ, ਇਮਾਮ ਦਿਲ ਦੀ ਗੱਲ ਜਾਣਦਾ ਹੈ,
امام نو پتہ ہے کیوں ودا روندا ہے؟ امام فرمیندے نے عباس رونا کیوں ہے؟ ادن مولا تسا امام ہو جان دیو کیوں رونا؟ ادن عباس بھاوے جو میں امام ہاں پوچھنا چاہنا رونا کیوں ہے؟ ادن مولا دل وچ خوشی ہے ویندا پیاں جنگ کرن انہاں بغیرتاں سو کول پوچھسا میرا اکبر کیویں مارا نے، میرے قاسم دی لاش تے گھوڑے کیویں دوڑائے نے؟ اجرکم اللہ اجرکم اللہ، سید جڑے بیٹھے ہو بھائی ہاتھ اچا کرو جڑے سید بیٹھے ہو، سید ہوئے مولا عباس دالا میں گواہ مینو کرنا معاف، جنا یہ گل کیتی ہے نا عباس، مولا دن عباس لڑنا چاہنے جی مولا، آدن بے شک لڑ، لیکن عباس یاد رکھیں جتنی تو جنگ کرے سے اس تو زیادہ بدلے میری بھین زینب نو ڈیونے تو سے، یار ہاتھ مار سینے تے یا علی اجرکم اللہ، قیامت اے حشر دی رات کربلا دا منظر بن گئے، مولا حسین تھانو سوائے غم شبیر دے کہیں غم وچ نہ رواوے، مولا بیماراں نو شفا دے وے، تہاڈیاں چادراں بھیڑاں تے ماواں دی عزت محفوظ رہے، ایک بندے دے بارے دعا کرنی ہے دعا منگو، ایویں روندے ہوئے دعا منگو، جنہاں جڑے مومنین بے اولاد انہاں نوں اولاد نرینا عطا فرمائے، عزیزو عباس کے کیتا ہے اے جملہ سن کے خود لہائس تلوار لہا کے سٹیس، جڑی سینے دے اوتے پائی آئی زرا اوتار چھوڑیس، اللہ دی قسم جڑی تیر چاہیا سٹ چھوڑیس، ایک نیزہ چاہیس وات سٹ چھوڑیس، آدھے مولا ہون ٹھیک ہے، مولا میری نیب ویسی، میری عادت ہے میں روک روک کے مسائب پڑھنا، مولا میری نیب ویسی، اللہ کرے تیریاں بھیڑاں تے ظلم تھوڑا ہوئے، ٹور گئے عباس فوج نو آگے جاؤ میں لڑن نہیں آیا، فقط پوچھنا آیا زہرا دے پتر دا قصور کے، اجرکم اللہ نال تانو بڑا زوم ہے، بڑی کوشش کیتی بیٹھے ہو بڑے خوش ہوندے بیٹھے ہو، حسین دا پانی باندے میں آ گیا نہر فرات تے پارے لاؤ، مولا گھوڑے نو جلان دیتا ہے فوجاں ہٹ گئی، نہرے فراؤ تج مختصر پیا کرنا نہرے فراؤ تج گھوڑا اتر گیا جھکے مشک لائس پانی بھرس مشک دا تسمہ بند کیتس مشک مونڈے چ پائس ایک چلو پانی دا بھریس، اجرکم اللہ اجرکم اللہ، اپنے لباں دے سامنے گن آئے پانی سکینہ دی تصویر، ہن تساں سمجھیا ہو سی شاید عباس پیوان واسطے بھرے نہیں، فوجی اشکیا والے پاسے دیکھ کے آدھے اسے پانی تے ناز آنے، اے ویکھ لو پیندا نہیں پانی دریاؤ دے منہ تے مار کے آدے لے اپنا واپس لے، گھوڑے نو آدن گھوڑا پانی پی، گھوڑے اپنی زبان جا کے مولا کیویں پیوا سکینہ تسیے، یار اجرکم اللہ اجر سینے تے آتما شریف ہی میرا، تیریاں بھیڑاں تے ماواں دے پردے سلامت رہن، عباس دے گھوڑے پانی نہیں پیتا،
ਸ਼ੀਆ ਮੈਂ ਬੜੇ ਬੜੇ ਉਲਮਾ ਤੂੰ ਸੁਣੀਏ ਅੱਬਾਸ ਦੇ ਗੋਲੇ ਪਾਣੀ ਦੇ ਵਿੱਚ ਪੈਰ ਮਾਰੇ ਮੌਲਾ ਦਿਨ ਪੈਰ ਕਿਉਂ ਪਿਆ ਮਰੇ ਨਾ ਆ ਦਿਨ ਮੌਲਾ ਇਸ ਵਾਸਤੇ ਤੇਰੀ ਅੱਬਾ ਗਿੱਲੀ ਹੋ ਵਜੇ ਹੋ ਸਕਦਾ ਪਾਣੀ ਨਾ ਪਹੁੰਚਾ ਸਕੀਨਾ ਦੀ ਪਿਆਸ ਬੁਝ ਪੋਸ ਅੱਜ ਰੋਕੋ ਮੁਲੱਲਾ ਅੱਜ ਰੋਕੋ ਅੱਜ ਰੋਕੋ ਮੁਲੱਲਾ ਘੋੜੇ ਨੂੰ ਜਲਾਣ ਦਿੱਤੇ ਨਹਿਰੇ ਫਰਾਤ ਚੋਂ ਘੋੜਾ ਨਿਕਲਿਆ ਇੱਕ ਬੇਗੈਰਤ ਬੈਠਾ ਖੱਜੀ ਦੇ ਦਰਖਤ ਦੇ ਨਾਲ ਛੁਪਾ ਹੋਇਆ ਉਮਰ ਬਿਨ ਸਾਦਾ ਦੇ ਸਾਰੇ ਗੇਰ ਕੇ ਮਾਰੋ ਇੰਜ ਨਾ ਹੋਵੇ ਇੱਕ ਗੁੱਟ ਪਾਣੀ ਦਾ ਟੁਰ ਗਿਆ ਵਾ ਤੁਹਾਡੇ ਕੋਲ ਸੈਯਦ ਕਾਬੂ ਨਹੀਂ ਆਵਣੇ ਹੁਣ ਅੱਲਾ ਦੇ ਨਾਂ ਇਹਨੇ ਜੁਮਲਾ ਸੁਣਿਆ ਇਹਦੇ ਅੱਬਾਸ ਬਾਹਰ ਨਿਕਲੇ ਇਹਨੂੰ ਸਕੀਨਾ ਉਹਨੂੰ ਹੁਸੈਨ ਹੱਕਲ ਮਾਰੀਏ ਸਕੀਨਾ ਜਲਦੀ ਆਓ ਸਕੀਨਾ ਦੌੜ ਕੇ ਹੀ ਜੀਓ ਮੇਰਾ ਬਾਬਾ ਪਾਣੀ ਆਵਣ ਵਾਲਿਆ ਦਿਨ ਪਾਣੀ ਪਤਾ ਨਹੀਂ ਆਵੀ ਨਾ ਆਵੀ ਮੇਰੀ ਕੰਡ ਤੇ ਚੜਾਓ ਮੇਰੇ ਮੋਢੇ ਤੇ ਚੜ ਮੈਨੂੰ ਫਿਰਾਓ ਨਜ਼ਰ ਨਹੀਂ ਆਉਂਦਾ ਮੈਨੂੰ ਦੱਸੋ ਇਸ ਵੇਲੇ ਅੱਬਾਸ ਦੀ ਹਾਲਤ ਕੇ ਸਕੀਨਾ ਮੋਢੇ ਤੇ ਬਹਿ ਕੇ ਦੇਦੀ ਬੈਠੀ ਹੈ ਬਾਬੇ ਨੂੰ ਦੱਸਦੀ ਹੈ ਬਾਬਾ ਮੇਰਾ ਚਾ ਚੱਲਣ ਦਾ ਵੱਧਾ ਹੈ ਅੱਜ ਰੋਕੋ ਮੁੱਲ ਬਾਬਾ ਹੁਣ ਮੇਰੇ ਚਾਚੇ ਦਾ ਗੋਲਾ ਸਿੱਧੇ ਪਿਆ ਵੈਂਦਾ ਹੀ ਹੁਣ ਉਲਟੇ ਪਿਆ ਵੈਂਦਾ ਹੀ ਫੌਜਾਂ ਭਜੀਆਂ ਵਧੀਆਂ ਥੋੜੀ ਦੇਰ ਦੇ ਬਾਅਦ ਸਕੀਨਾ ਦੀ ਚੀਖ ਨਿਕਲੀ ਹੈ ਹੱਥ ਅੱਖਾਂ ਤੇਰਾ ਕਹਿ ਦੀ ਉਹ ਮੇਰਾ ਅੱਲਾ ਮੌਲਾ ਪੁੱਛਦੇ ਹੁਣ ਕੇ ਹੋਇਆ ਦੀਏ ਬਾਬਾ ਮੇਰੇ ਚਾਚੇ ਦਾ ਬਾਜ਼ੂ ਕਲਮ ਹੋ ਗਈ ਹੈ ਮੌਲਾ ਫਰਮੈਨੇ ਤੁਮੇ ਹੁਸੈਨ ਸਾਬਰ ਦੀ ਭਾਈ ਹੱਥ ਪਕੜ ਕੇ ਨਾ ਅਜ਼ੀਜ਼ੋ ਜਿਹੜੇ ਮੂੰਹ ਤੇ ਮਾਤਮ ਕਰੇ ਦੇ ਉਹ ਨਾਲ ਬੈਠਾ ਹੋਇਆ ਮੋਮਿਨ ਦੂਜੇ ਦੇ ਹੱਥ ਪਕੜ ਲਵੇ ਕੋਈ ਦੂਸਰੇ ਨੂੰ ਮੂੰਹ ਤੇ ਮਾਤਮ ਨਾ ਕਰਨ ਦੇਵੇ ਮੂੰਹ ਤੇ ਮਾਤਮ ਕੀਤੇ ਤਾਂ ਹੁਸੈਨ ਦੀ ਧੀ ਕੀਤਾ ਹੈ ਅੱਜ ਰੋਕੋ ਮੁਲੱਲਾ ਜਨਾਈ ਆ ਗੱਲ ਕੀਤੀ ਆ ਦਿਨ ਤੂੰ ਮੈਂ ਹੁਸੈਨ ਦੀ ਧੀ ਏ ਸਬਰ ਕਰ ਮੈਨੂੰ ਫਿਰਾਓ ਦੀ ਹਾਲਤ ਦੱਸੈਂ ਦੀ ਰਾ ਬੀਬੀ ਮੈਂ ਹੌਲੇ ਹੌਲੇ ਹੱਥ ਚ ਆਏ ਆਦੀਏ ਬਾਬਾ ਜਮੀ ਲੜਦਾ ਵਧੇ ਥੋੜੀ ਦੇਰ ਬਾਅਦ ਆਦੀਏ ਬਾਬਾ ਮੈਨੂੰ ਜਲਦੀ ਜ਼ਮੀਨ ਤੇ ਲਾਓ ਅੱਜ ਰੋਕੋ ਮੁਲੱਲਾ ਅੱਜ ਰੋਕੋ ਮੁਲੱਲਾ ਮੌਲਾ ਫਰਮੇ ਦਿਨ ਸਕੀਨਾ ਹੁਣ ਕੇ ਡਿੱਠੇ ਬੀਬੀ ਰੋ ਕੇ ਆਦੀਏ ਬਾਬਾ ਮੇਰੇ ਚਾਚੇ ਦਾ ਦੂਜਾ ਬਾਜ਼ੂ ਕਲਮ ਹੋ ਗਿਆ ਅੱਜ ਰੋਕੋ ਮੁਲੱਲਾ ਸ਼ੀਓ ਸਕੀਨਾ ਦੀ ਅੱਖੇ ਹੁਸੈਨ ਦੇ ਫਿਰਾਓ ਤੇ ਮੌਲਾ ਦੇ ਉੱਤੇ ਜ਼ੈਨਬ ਦੀ ਅੱਖੇ ਜ਼ੈਨਬ ਫਿਜ਼ਾ ਦੀ ਆਖੇ ਫਿਜ਼ਾ ਕੋਲ ਜ਼ੈਨਬ ਪਈ ਪੁੱਛਦੀ ਹੈ ਹੁਣ ਕੇ ਹੋਇਆ ਥੋੜੀ ਦੇਰ ਦੇ ਬਾਅਦ ਹੁਸੈਨ ਦੀ ਧੀ ਦੀ ਚੀਖ ਨਿਕਲ ਗਈ ਹੈ ਰੋ ਕੇ ਆਦੀਏ ਬਾਬਾ ਕਹਿ ਬੇਗੈਰਤ ਸਾਰੇ ਚ ਗੁਰਜ ਮਾਰੇ ਮਸ਼ਕ ਚ ਤੀਰ ਮਾਰੇ ਬਾਬਾ ਪਾਣੀ ਲੁੜ ਗਿਆ ਅੱਜ ਰੋਕੋ ਮੁਲੱਲਾ ਹੱਥ ਮਾਰ ਸੀਨੇ ਤੇ ਬਸ ਕਰ ਦੇਵਾ ਜਾਂ ਅੱਗੇ ਪੜਾ ਅੱਲਾ ਦਾ ਨਾਂ ਇਹਨੇ ਵਾ ਜੁਮਲਾ ਸੁਣਿਆ ਹੈ ਇਹਦੇ ਜ਼ੈਨਬ ਜਾਣ ਪਈ ਹੈ ਥੋੜੀ ਜਿਹੀ ਚਾਦਰ ਸਰ ਤੂੰ ਲੱਥੀ ਹੈ ਫਿਜ਼ਾ ਸਰ ਤੇ ਚਾਦਰ ਜੋੜੀ ਹੈ ਜ਼ੈਨਬ ਰੋ ਕੇ ਆਦੀ ਅੰਮਾ ਫਿਜ਼ਾ ਹੁਣ ਚਾਦਰ ਨਾ ਜੋੜੇ ਲੁੱਟੀ ਵੰਜਣੀ ਹੈ ਅੱਜ ਰੋਕੋ ਮੁਲੱਲਾ ਇਹਦੇ ਹੱਥ ਪਕੜ ਲਓ ਇੱਕ ਮੋਮਿਨ ਅਗਰ ਮੂੰਹ ਤੇ ਮਾਤਮ ਕਰੇ ਦੂਜੇ ਪਕੜ ਲੈ ਕਰੋ ਜਬ ਤੱਕ ਜ਼ਾਕਿਰ ਨਾ ਆਖੇ ਇੰਤਜ਼ਾਰ ਕਰਦੇ ਹੋ ਮਾਤਮ ਕੀਤਾ ਕਰੋ ਮਾਤਮ ਸੀਨੇ ਤੇ ਕੀਤਾ ਕਰੋ ਜੁਮਲਾ ਸੁਣਿਆ ਹੈ ਹੁਸੈਨ ਨੂੰ ਅਕਲ ਮਾਰਿਸ ਮੌਲਾ ਦਰੀਕਨੀ ਗਰੀਬ ਘੋੜਾ ਦੌੜਾ ਹੈ ਜ਼ਮੀਨ ਤੇ ਲਾਏ ਬੈਠੇ ਮੈਂ ਤਾਰੀਖ ਚ ਪੜਿਆ ਕਮਰ ਤੇ ਅਦਰਕ ਵਧਾ ਦੇ ਐਲਾਨ ਇਨਕਾ ਸਰਤ ਜ਼ਾਰੀ ਉਹ ਮੇਰੀ ਕਮਰ ਦਾ ਜ਼ੋਰ ਤਰੁੱਟ ਗਈ ਹੈ ਮੇਰਾ ਬਾਜ ਜੜ ਪਿਆ ਅੱਜ ਰੁਕਮ ਲੱਲਾ ਆ ਬੈਠਾ ਹੈ ਅੱਬਾਸ ਪੈਰਾਂ ਦੀ ਆਹਟ ਜੋ ਸੁਣੀ ਹੱਕਲ ਮਾਰ ਗਿਆ ਤੇ ਕੌਣ ਹੈ ਜੇ ਮਾਰਨਾ ਹੀ ਥੋੜੀ ਦੇਰ ਦੇ ਬਾਅਦ ਮਾਰੇ ਹੋ ਸਕਦਾ ਜ਼ਹਰਾ ਦਾ ਪੁੱਤਰ ਮੇਰੀ ਲਾਸ਼ ਤੇ ਆਵੇ ਹੁਸੈਨ ਦੇ ਹੋਰ ਕੋਈ ਨਹੀਂ ਮੈਂ ਗਰੀਬ ਇਮਾਮ ਦੇ ਇਸ ਵੇਲੇ ਆਖੇ ਅੱਬਾਸ ਮੈਂ ਗਰੀਬ ਆ ਦਿਨ ਮੌਲਾ ਮੇਰੀਆਂ ਅੱਖਾਂ ਦਾ ਖੂਨ ਸਾਫ ਕਰ ਮੈਂ ਦੇਖਾ ਤਾਂ ਸਹੀ ਗਰੀਬ ਕੇ ਜਾਇਓ ਦੇ ਅੱਜ ਰੁਕਮ ਲੱਲਾ ਅੱਜ ਰੁਕਮ ਲੱਲਾ ਅੱਜ ਰੁਕਮ ਲੱਲਾ ਦੋ ਦੇ ਦੋ ਮਿੰਟ ਮੈਨੂੰ ਅੰਦਾਜ਼ਾ ਥੱਕ ਗਏ ਹੋ ਅੱਧ
پاؤس تے مصائب تے تھکنا تیرا کام تا نہیں ہے اللہ دی قسم ہے جنا اکھی چو خون صاف کیتس مولا دے نباس مزدوری میرا جملہ نہیں سمجھا مولا فرمائے نباس مزدوری اجے مولا منگ وقت مولا فرمائے نباس کوئی آخری نس وسی آتا دن مولا ہک مولا فرمائے دا مولا دن دس کیڑی آئی عباس دن مولا میری لاش خیمے نگن ونجے آئے عباس کیوں میں نو سکینہ تو شرم آ دیئے آج روکو مولا بس آخری جملہ اس واسطے میں تینو تھوڑی سائی کڑوائی آدن مولا آدن مزدوری عباس آدن دس کے دیو آدن ساری زندگی میں نو اپنا اپنے آپنو نوکر سدوائے ہی ایک بار بڑا سر رو کیا دن تیری ماں زہرا ہے ناراض ہو سی ٹپے دے قریب آواز آئی ہے سد پھرا میں بکیا چھوڑ کے آ گئی بڑا سد دلا بڑا سد اس خیمے تو آواز آئی ہے میں بھی زہرا دی دیا مینو بھین سد عباس دے مولا سارا دے سر جھکا کے آدھا آئے میری شام دی قید بھین آئے میری بزارت رول ونیا رالی بھین ماتم ماتم